ਮੇਰੇ ਸਾਰੇ ਹੀ YouTube ਚੈਨਲ ਦੇ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੈਂ ਹੁਣੇ ਆਪਦੀ ਜੌਬ 'ਤੇ ਸੀ ਅਤੇ ਇਹ ਜੋ ਸਾਹਮਣੇ ਤੁਸੀਂ ਦੇਖ ਰਹੇ ਹੋ ਇੰਗਲਿਸ਼ਮੈਨ, ਇਹਦਾ ਨਾਂ ਆਂਡੀ ਹੈ ਅਤੇ ਇਹ ਅੱਜ ਇੱਥੇ ਫਿਸ਼ਿੰਗ ਕਰਨ ਆਇਆ ਇਹ ਪਾਉਂਡ ਦੇ ਵਿੱਚ ਜਾਣੀ ਕਿ ਮੈਂ ਇਹ ਤੁਹਾਨੂੰ ਤਾਂ ਦਿਖਾਉਣੀ ਚਾਹੁੰਦਾ ਕਿ ਸਾਰਾ ਕੁਛ ਪੈਸਾ ਨਹੀਂ, ਇਹ ਲੋਕਾਂ ਦੀ ਜ਼ਿੰਦਗੀ ਬਾਰੇ, ਕਿਉਂਕਿ ਇਹਦੀ ਉਮਰ ਜਿਹੜੀ ਹੈ, ਇਹਦੇ ਰਾਹ 'ਚ ਮੈਂ ਗੱਲਾਂ ਕਰਦਾ ਹਾਂ 40 ਸਾਲ ਹੈ, 5 ਇਹਦੇ ਬੱਚੇ ਨੇ, ਉਹਨਾਂ ਦੀ ਵੀ ਪੂਰੀ ਲੁੱਕ ਆਫਟਰ ਕਰਦਾ। ਇਹਦਾ ਕੰਮ ਜਿਹੜਾ ਹੈ ਇਹ ਟਾਈਲਾਂ ਲਾਉਂਦਾ ਘਰਾਂ ਦੇ ਵਿੱਚ, ਜਿਵੇਂ ਆਪਣੇ ਫਰਸ਼ ਲਾਉਂਦੇ ਜੇ ਉਹ, ਅਤੇ ਪੂਰੀ ਉਹਨਾਂ ਦੀ ਵੀ ਲੁੱਕ ਆਫਟਰ ਕਰਦਾ। ਪਰ ਨਾਲ ਨਾਲ ਇਹਨੂੰ ਸ਼ੌਕ ਹੈ, ਅੱਜ ਜਿਵੇਂ ਤੁਸੀਂ ਦੇਖ ਰਹੇ ਹੋ ਬਦਲਵਾਈ ਹੈ ਅਤੇ ਫਿਸ਼ਿੰਗ ਦਾ। ਇਹ ਟੈਕਸੀ ਕਰਕੇ ਇੱਥੇ ਆਇਆ, ਟੈਕਸੀ ਕਰਕੇ ਵਾਪਸ ਘਰੇ ਫੇਰ ਜਾਊਗਾ ਜਦੋਂ ਇਹਨੇ ਆਪਦਾ ਪੂਰਾ ਇੰਜੋਏ ਕੀਤਾ। ਅਤੇ ਉਹ 5 ਬੱਚਿਆਂ ਦੀ ਵੀ ਲੁੱਕ ਆਫਟਰ ਕਰਦਾ, ਨਾਲ ਦੀ ਨਾਲ ਜਿਹੜਾ ਹੈ ਇਹ ਸ਼ੌਕ ਵੀ ਆਪਦੇ ਪੂਰੇ ਕਰਦਾ, ਜਿਹੜੇ ਕਿ ਸਾਨੂੰ ਕਰਨੇ ਚਾਹੀਦੇ। ਭਾਵ ਇਕੱਲਾ ਪੈਸਾ ਨਹੀਂ ਸਾਰਾ ਕੁਝ ਜ਼ਿੰਦਗੀ 'ਚ, ਆਪਦੇ ਸ਼ੌਕ ਵੀ ਹੋਣੇ ਚਾਹੀਦੇ ਨੇ। ਹੈਲੋ ਆਂਡੀ, ਕੈਨ ਯੂ ਟੈਲ, I already told your name. Can you tell yourself, introduce yourself to my viewer? What's your name like? My name's Andrew. Andrew. And how old are you now? I'm 4, sir. ਕਹਿੰਦਾ ਮੈਂ 40 ਸਾਲ ਦਾ। ਮੈਂ ਪਹਿਲਾਂ ਦੱਸ ਚੁੱਕਿਆ ਪਰ ਫਿਰ ਮੈਂ ਉਹਦੇ ਮੂੰਹੋਂ ਘੁਆਉਣਾ ਚਾਹੁੰਦਾ। ਅਤੇ how many children you got? I've got 5. ਇਹਦੇ 5 ਬੱਚੇ ਨੇ ਕਹਿੰਦਾ, ਅਤੇ you look after them well? Yeah. Yeah, very good. And when you start doing the fishing, ਇਹ ਜਿਹੜਾ ਸ਼ੌਕ ਤੈਨੂੰ ਕਦੋਂ? I was probably about 8. When you was 8 year old? Yeah, used to go with Nan and Grandad. Oh, well, your granddad? Yeah. Your granddad took you to the fishing, and from 8 year old, and continuously you doing this? Yeah, not continue. I had a few years where I didn't come fishing. Yeah. ਮੈਂ ਇਹਨੂੰ ਪੁੱਛਿਆ ਕਿ ਤੂੰ ਹਮੇਸ਼ਾ ਇਹ ਫਿਰ ਫਿਸ਼ਿੰਗ ਕਰਦਾ ਰਹਿਣਾ? ਅਤੇ ਕਹਿੰਦਾ ਹਾਂ ਵੀ ਇਹਦਾ ਸ਼ੌਕ ਹੈ। ਐਂਡ ਯੂ ਡਰਿੰਕ ਐਜ਼ ਵੈਲ? No, don't drink. ਹਾਂ, ਮੈਂ ਕਿਹਾ ਤੂੰ ਦਾਰੂ ਦੂਰੂ ਵੀ ਪੀਂਦਾ ਸ਼ੌਕ ਵਾਸਤੇ? ਕਹਿੰਦਾ ਨਹੀਂ, ਸ਼ਰਾਬ ਨਹੀਂ ਮੈਂ ਪੀਂਦਾ, ਪਰ ਮੇਰੇ ਇਹ ਜਿਹੜੇ ਹੈਗੇ ਆ ਬਾਹਰ ਅੰਦਰ ਜਾਣ ਨੂੰ, ਆਹ ਦੇਖੋ ਬਾਹਰ ਗੱਡੀ ਮੈਂ ਇੱਥੋਂ ਕੋਈ ਅੱਧਾ ਮੀਲ ਬਾਹਰ ਖੜੀ ਕਰਕੇ ਆਇਆ ਕਿਉਂਕਿ ਆ ਨਹੀਂ ਸੀ ਸਕਦੀ। ਪਰ ਮੈਂ ਕਿਹਾ ਵੀ ਤੁਹਾਨੂੰ ਵੀ ਮੈਂ ਇਹ ਦਿਖਾਉਂਦਾ ਜਾਵਾਂ ਕਿ ਐਂ ਜ਼ਿੰਦਗੀ ਵੀ ਬਤੀਤ ਕਰਦੇ ਆ ਇਹ ਲੋਕ। ਇਸੇ ਕਰਕੇ ਜਿਵੇਂ ਮੈਂ ਸਾਰੀ ਇੱਥੇ ਉਮਰ ਰਿਹਾ, ਮੈਂ ਵੀ ਆਪਣੇ ਆਪ ਨੂੰ ਟਾਈਮ ਦਿੰਦਾ। ਅਤੇ how many time you do fishing in a month? Oh, as much as I can. As much mental health. Oh yeah, ਕਹਿੰਦਾ ਮੇਰਾ ਦਿਮਾਗ ਨੂੰ ਮੈਂ ਰਿਲੈਕਸ ਹੁੰਦਾ ਬਹੁਤ। ਅਤੇ ਆਂਟੀ can we walk to there, like I can show all the pound to my people like. ਅਤੇ you told me that you doing sometime night as well. Fishing, You came night time here as Yeah. well. ਸੋ ਮੈਂ ਇਹਨੂੰ ਕਿਹਾ, ਇਹਨੇ ਮੈਨੂੰ ਦੱਸਿਆ ਸੀ ਰਸਤੇ 'ਚ ਕਿ ਮੈਂ ਰਾਤ ਨੂੰ ਵੀ ਜਿਹੜਾ ਫਿਸ਼ਿੰਗ ਇੱਥੇ ਕਰਨ ਆਉਣਾ ਹੁੰਦਾ, ਅਤੇ ਮੈਨੂੰ ਮਨ ਨੂੰ ਬੜਾ ਲੁਭਾਉਂਦਾ ਹੈ। ਅਤੇ ਰਾਤ ਨੂੰ ਜਿਹੜੀ ਫਿਸ਼ਿੰਗ ਜਿਹੜੀ ਕਰਨੀ ਹੈ, ਇਹ ਕਹਿੰਦਾ ਉਹਦਾ ਜੇ ਚਾਨਣੀ ਹੋਵੇ ਤਾਂ ਉਹਦਾ ਲੁਤਫ ਹੀ ਕਹਿੰਦਾ ਹੋਰ ਹੈ। ਅਤੇ ਰਾਤ ਨੂੰ ਇੱਥੇ ਇਹ ਫਿਸ਼ਿੰਗ ਕਰਨ ਆਉਂਦਾ। ਅਤੇ you come when is the full moon or any night? Any night I do, but It's better. You're meant to catch big fish on full moon. ਹਾਂ, ਕਹਿੰਦਾ ਜਿਹੜੀਆਂ ਜਦੋਂ ਫੁੱਲ ਮੂਨ ਹੁੰਦਾ ਪੂਰਨਮਾਸ਼ੀ ਵਾਲੀ ਰਾਤ, ਕਹਿੰਦਾ ਫਿਸ਼ਾਂ ਆਪਦੀਆਂ ਬਹੁਤ ਵੱਡੀਆਂ ਵੱਡੀਆਂ ਬਾਹਰ ਆ ਜਾਂਦੀਆਂ ਉਹ ਚਾਨਣ ਦਾ ਆਨੰਦ ਮਾਣਨ ਵਾਸਤੇ। ਅਤੇ ਤੁਸੀਂ Andrew, can me show me your The rod. yeah, the rod. Yeah. ਇਹ ਕੱਢ ਕੇ ਦਿਖਾਊਗਾ ਜਿਹਦੇ ਨਾਲ ਇਹਨੇ ਫਿਸ਼ਿੰਗ ਕਰਨੀ ਹੈ। Yeah. And please, can you swing it? Like start doing your fishing. I want to make a clip for that as well. ਮੈਂ ਇਹਨੂੰ ਕਿਹਾ, ਮੈਂ ਕਿਹਾ ਵੀ ਉਹ ਜਿਵੇਂ ਤੂੰ ਫਿਸ਼ਿੰਗ ਫੜਨ ਵਾਸਤੇ ਉਹ ਟੈਂਕਲ ਕਰਨੀ ਹੈ। ਲੁੱਕ ਦਾ
ਹਾਂ ਇਹ ਆਪਦੀ ਪੂਰੀ ਰੌਡ ਬਣਾਊਗਾ ਹੁਣ ਤੇ ਦੈਨ ਯੂ ਕੈਨ ਥਰੋ ਯੂਰ ਰੌਡ। ਹਾਂ ਕੋਈ ਯਾ ਟੇਕ ਯੂਰ ਟਾਈਮ। ਮੈਂ ਕਿਹਾ ਤੂੰ ਕੋਈ ਗੱਲ ਨਹੀਂ ਹੌਲੀ ਹੌਲੀ ਕਰ ਲਾ, ਮੇਰੇ ਕੋਲ ਬਥੇਰਾ ਟਾਈਮ ਹੈ। ਹਾਂ ਇਹਨਾਂ ਜਿਵੇਂ ਆਪਾਂ ਵੱਡਾ ਛੱਪੜ ਕਹਿੰਦੇ ਆ, ਇਹ ਜਿਹੜੇ ਇੰਗਲਿਸ਼ ਦੇ ਵਿੱਚ ਜਿਹੜਾ ਸਹੀ ਸ਼ਬਦ ਹੈ ਇਹਦਾ ਹੈਗਾ ਕਲੇ ਪਾਊਂਡ। ਇੱਕ ਹੁੰਦਾ ਪਾਊਂਡ ਇਕੱਲਾ, ਉਹ ਪੱਕੇ ਨੂੰ ਵੀ ਕਹਿ ਦਿੰਦੇ ਆ, ਪਰ ਜਿਹੜਾ ਕਲੇ ਪਾਊਂਡ ਆਪਾਂ ਜਿਵੇਂ ਛੱਪੜ ਜਾਂ ਢਾਬ ਉਹਨੂੰ ਕਿਹਾ ਜਾਂਦਾ ਹੈ, ਇਹ ਕਲੇ ਪਾਊਂਡ ਹੈ। ਤੁਸੀਂ ਸੁਣ ਰਹੇ ਹੋ ਇਹਨਾਂ ਦੀਆਂ ਆਵਾਜ਼ਾਂ ਵੀ, ਕਿੰਨਾ ਨੇਚਰ ਦਾ ਕਿੰਨਾ ਵਧੀਆ ਜਗ੍ਹਾ ਹੈ। ਮੈਂ ਵੀ ਇਹਦੇ ਕੋਲ 15 ਮਿੰਟ ਬੈਠੂੰਗਾ, ਇਹਨੂੰ ਜੇ ਚਾਹ ਘਰੋਂ ਲਿਆਇਆ ਹੋਇਆ ਤਾਂ ਮੈਂ ਕਹੂੰਗਾ ਵੀ ਮੇਰੇ ਨਾਲ ਸ਼ੇਅਰ ਕਰ ਭਾਈ। ਤੁਹਾਨੂੰ ਆ ਹੁਣ ਸਿੱਟੂਗਾ ਰਾੜ ਇਹ। And how do you know you have catch the fish? You use the alarm. Okay. The alarms like here. Yeah. ਇਹ ਕਹਿੰਦਾ ਮੇਰੇ ਕੋਲ ਅਲਾਰਮ ਹੈ, ਉਹਦੇ ਨਾਲ ਲਾਇਆ ਵਾ। ਉਹ ਆ ਜਿਹੜਾ ਲਾਉਂਦਾ ਹੈ, ਜਦੋਂ ਫਿਸ਼ ਫਸ ਗਈ ਤਾਂ ਇਹਦਾ ਜਿਹੜਾ ਅਲਾਰਮ ਆ ਉਹ ਚੱਲ ਪਊਗਾ। ਇਹ ਮੈਨੂੰ ਦੱਸਿਆ ਹੈ। ਆ ਇਹਦੀ ਰੋਡ ਹੈ, ਪ੍ਰੋਪਰ ਉਹਦਾ ਸਟੈਂਡ ਹੈ। And when you get a fish, Oh yeah. turn it off. Yeah. Go and do the alarm and show my look. ਆਏ ਅਲਾਰਮ ਵੱਜਣ ਲੱਗ ਜਾਂਦਾ ਜਦੋਂ ਫਿਸ਼ ਜਿਹੜੀ ਹੈ ਉਹ ਫੜ ਲੈਂਦਾ। ਤੇ how many hours you will be doing fishing here? Depends if it starts raining bad. Yeah. I'll go home. ਹਾਂ ਤੇ ਮੈਂ ਇਹਨੂੰ ਕਿਹਾ ਵੀ ਕਿੰਨੇ ਘੰਟੇ ਇੱਥੇ ਲਾਏਗਾ ਹੁਣ। ਕਹਿੰਦਾ ਵੀ ਜੇ ਮੀਂਹ ਜ਼ਿਆਦਾ ਪੈਣ ਲੱਗ ਗਿਆ ਫਿਰ ਮੈਂ ਜਾਂਦਾ ਰਹੂੰਗਾ ਤੇ ਟੈਕਸੀ ਬੁਲਾ ਲੂੰਗਾ। ਤੇ ਥੈਂਕ ਯੂ ਵੈਰੀ ਮਚ ਐਂਡਰੂ ਫॉर ਯੂਰ ਟਾਈਮ। ਤੇ ਮੈਂ ਨਾ ਆਮ ਗੋਇੰਗ ਟੂ ਸ਼ੋ ਮਾਈ ਵੀਅਰ ਮੋਰ ਆਫ ਦਿਸ। ਥੈਂਕ ਯੂ। ਮੈਂ ਕਿਹਾ ਵੀ ਭਾਈ ਤੇਰਾ ਬਹੁਤ ਬਹੁਤ ਧੰਨਵਾਦ। ਤੇ ਮੈਂ ਵੀ ਆ ਪੜਲ ਦੇ ਵਿੱਚ ਦੀ ਤੁਰ ਕੇ ਆਇਆ, ਭਾਵ ਕੱਚੇ ਰਾਹ ਵਿੱਚ ਦੀ, ਸਿਰਫ ਤੇ ਸਿਰਫ ਤੁਹਾਨੂੰ ਦਿਖਾਉਣ ਵਾਸਤੇ ਆ ਪਾਸਾ ਵੀ ਕਿੰਨੀ ਨੇਚਰ ਆ। ਜਿਵੇਂ ਆਪਣੀਆਂ ਪੁਰਾਣੀਆਂ ਮੈਨੂੰ ਢਾਬਾਂ ਯਾਦ ਆਉਂਦੀਆਂ, ਪਿੰਡ ਦੇ ਪਾਸੇ ਆਸੇ ਜਿਹੜੀਆਂ ਹੁੰਦੀਆਂ ਸੀ ਆਪਣੀਆਂ ਪਿੰਡਾਂ ਦੇ ਵਿੱਚ। ਹਾਂ ਇਹ ਵੀ ਇੱਕ ਜ਼ਿੰਦਗੀ ਜਿਉਣ ਦੇ ਢੰਗ ਹੈ। ਆਪਾਂ ਸਾਰੀ ਉਮਰ ਕੰਮ ਕਰਦੇ ਹਾਂ, ਠੀਕ ਆ, ਉਹ ਵੀ ਕਰਨਾ ਚਾਹੀਦਾ, ਬੱਚਿਆਂ ਦਾ ਵੀ ਸੋਚਣਾ ਚਾਹੀਦਾ, ਪਰ ਨਾਲ ਨਾਲ ਸਾਨੂੰ ਆਪਦੀਆਂ ਜਿਹੜੀਆਂ ਪੋਜ਼ੀਟਿਵ ਹੌਬੀਜ਼ ਹੈ ਉਹ ਵੀ ਰੱਖਣੀਆਂ ਚਾਹੀਦੀਆਂ। ਜਿਵੇਂ ਪੜ੍ਹਨਾ, ਸਾਨੂੰ ਚੰਗਾ ਲਿਟਰੇਚਰ ਵੀ ਪੜ੍ਹਨਾ ਚਾਹੀਦਾ। ਤੇ ਆਪਦਾ ਸਬਜ਼ੀਆਂ ਬੀਜਣ ਦਾ ਵੀ, ਜਿਵੇਂ ਅਸੀਂ ਪਿੰਡਾਂ 'ਚ ਰਹਿੰਦੇ ਹਾਂ, ਉਹਦਾ ਵੀ ਸ਼ੌਕ ਹੋਣਾ ਚਾਹੀਦਾ ਹੈ, ਜਿੰਨਾ ਅਸੀਂ ਨੇਚਰ ਨਾਲ ਜੁੜੇ ਰਵਾਂਗੇ। ਆ ਮੈਂ ਨੇੜਿਓ ਕਰਕੇ ਵੀ ਦਿਖਾ ਦਿੰਦਾ, ਜ਼ੂਮ ਕਰਕੇ ਵੀ। ਸਾਰਾ ਪਾਊਂਡ ਆਏ ਜੰਗਲ ਦੇ ਵਿੱਚ ਹੈ, ਵਿਚਾਲੇ ਜਾ ਕੇ ਹੈ। ਮੈਂ ਜਿੱਧਰ ਦੀ ਆਇਆ ਗੱਡੀ ਖੜੀ ਕਰਕੇ ਉਧਰ ਵੀ ਤੁਹਾਨੂੰ ਦਿਖਾਉਣਾ ਸਾਰਾ। ਇਹ ਜਿਵੇਂ ਜੰਗਲ ਹੁੰਦਾ ਕਾਫੀ 100-150 ਏਕੜ 'ਚ, ਇਸ ਤਰ੍ਹਾਂ ਦੇ ਵਿੱਚ ਇਕੱਲਾ ਇਹ ਹੀ ਨਹੀਂ, ਹੋਰ ਵੀ ਆਂਡੀ ਦੱਸਦਾ ਸੀ ਵੀ ਛੋਟੇ ਛੋਟੇ ਛੱਪੜਾਂ ਇਹਦੇ ਵਿੱਚ ਹੈਗੇ ਆ। ਤੇ ਹੌਲੀ ਹੌਲੀ ਦੂਜੇ ਵੀ ਇਹਦੇ ਸਾਥੀ ਆਉਣਗੇ। ਇਹ ਹੈ ਇੱਕ ਜਿਹੜੀ ਲਾਈਫ ਹੈ, ਜਿਹੜੀ ਇਹ ਤੁਹਾਡੇ 'ਤੇ ਡਿਪੈਂਡ ਕਰਦਾ ਤੁਸੀਂ ਕਿਵੇਂ ਆਪਦੇ ਆਪ ਨੂੰ ਰੱਖਣਾ। ਤੇ ਇਹਨਾਂ ਸ਼ੌਕਾਂ ਦੇ ਨਾਲ ਤੁਹਾਡੀ ਸਿਹਤ ਵੀ ਬਣੀ ਰਹਿੰਦੀ ਹੈ, ਸਪੈਸ਼ਲੀ ਤੁਹਾਡੀ ਜਿਹੜੀ ਮੈਂਟਲੀ ਹੈ। ਅੱਜ ਲੋਕ ਕਿਉਂ ਡਿਸਪਰੈਸ਼ਨ ਦੇ ਵਿੱਚ ਨੇ? ਕਿਉਂਕਿ ਉਹ ਗਲਤ ਗੱਲਾਂ ਸੋਚੀ ਜਾਂਦੇ ਰਹਿੰਦੇ, ਐਵੇਂ ਹੀ ਬੈਠੇ।
ਤੇ ਚਲੋ ਅੱਜ ਲਈ ਇੰਨਾ ਹੀ। ਤੇ ਮੇਰੀ ਬੇਨਤੀ ਇਹ ਹੈ ਕਿ ਮੇਰੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋ ਤੇ ਸ਼ੇਅਰ ਕਰੋ ਤੇ ਇਹ ਸੁਨੇਹੇ ਜ਼ਰੂਰ ਸਾਡੀ ਕਮਿਊਨਿਟੀ ਨੂੰ ਪਹੁੰਚਾਉਣੇ ਚਾਹੀਦੇ ਨੇ ਇਹ ਜਿਹੇ। ਤੇ ਆਖਰ ਤੇ ਫਿਰ ਮੇਰੇ ਵੱਲੋਂ ਆਪ ਸਾਰਿਆਂ ਨੂੰ ਗੁਰਫਤਿਹ ਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।